काफ़ी समय तो ना एक खड़ौत जी आई हुई सी जदों की वैटनरी यूनिवर्सिटी बनी। तुसी सारे जानते हो पंजाब दे विच किस तरीके पहला ग्रीन रेवोल्यूशन आया, फिर वाइट रेवोल्यूशन आया, पर कितने ना कितने रिसर्च वाले पास्यों असी पिछड़ते जा रहे सी। गढ़वासू बनी भी तो वो प्रॉपर रिजल्ट नहीं आए, पर जदों के डॉक्टर इंद्रजीत होना ने इत्थे वीसी का चार्ज लिया तो उस तो बाद दे जिहड़े रिजल्ट ने वह काफ़ी अग्गे नालों बेहतर तरीके नाल सामने आ रहे हैं। तो नवी नवी चीज़ा भी इंट्रोड्यूस हो रही हैं। पहला जिहड़े इत्थे दे साइंटिस्ट सीगे उन्हां दा काम किते इग्नोर करन वाला नहीं है, पर हाँ उन्हूं किस तरीके अग्गे लैके जाना है, तो रिसर्च नूं किस तरीके सिरे चढ़ाना, नवीं नवीं चीज़ा पशुआं दे लई की होना चाहिदा है, चाहे वह मैसा गऊं दा जां फिशरीज़ दा जां होर तरीके है, उहदे च की रेवोल्यूशन लैके आने है, की नवें तरीके इंट्रोड्यूस करने है। उहदे वास्ते तुसीं देखिया होना भी अजकल बड़ा जोर है गऊशालाज ते बड़ियां एन जी ओज़ उहदे च इनवॉल्व रहिंदियां, ते उहनां नूं एक मॉडल लो कॉस्ट शैड ते उहनां ते खर्चा भी घट आवे, ते उहनां नूं किस तरीके असीं आने वाले फ्यूचर च असीं वो गऊं नूं जिन्हां दी आप दी ब्रीड नहीं हुंदी है उहनूं किस तरीके यूज़ करना है, एक एक अपने आप च विलेखण जी गऊशाला जी दा अज नींह पत्थर रख्या गया। मैं उम्मीद करदा इहदा रिजल्ट जिहड़े आणगे साडे पंजाब नूं वो बड़े वधिया मिलणगे, इहदे च असीं अपने डंगरां दी ब्रीड भी सुधार सकांगे, उहनां ते आने वाला खर्चा अगर शुरुआती खर्चे ही घट जाण ਤਾਂ ਪ੍ਰੋਜੈਕਟ ਵਾਇਬਲ ਹੋ ਜਾਂਦੇ ਨੇ। ਅਤੇ ਉਹ ਕਿਸ ਤਰੀਕੇ ਸ਼ੁਰੂਆਤੀ ਖਰਚੇ ਘਟਾਉਣੇ ਆ, ਜ਼ਿਆਦਾ ਕੰਕਰੀਟ ਨਹੀਂ ਯੂਜ਼ ਕਰਨੀ, ਉਹਨੂੰ ਲੋ ਕੋਸਟ ਕਿਵੇਂ ਰੱਖਣਾ ਆ, ਅਤੇ ਉਸ ਤੋਂ ਬਾਅਦ ਕਿਸ ਤਰੀਕੇ ਉਹਨਾਂ ਦਾ ਚਾਹੇ ਜਿਹੜੀ ਗੋਹਾ ਹੈ ਉਹਦੇ ਤੋਂ ਖਾਦ ਜਾਂ ਜਿਵੇਂ ਉਹਨਾਂ ਦਾ ਗਊ ਮੂਤਰ ਨੂੰ ਕਿਸ ਤਰੀਕੇ ਕਰਕੇ ਯੂਟੀਲਾਈਜ਼ ਕਰਨਾ ਆ, ਅੱਗੇ ਨਾਲ ਦੀ ਨਾਲ ਔਰਗੈਨਿਕ वैजीटेशन फार्मिंग करके लोगों नूं इह दसना। वाकई मैं तो कह रहा सी वीसी साहब नूं भी अज ही सानूं बुलाना चाहिए, वह कहते नहीं असी करके बुलावांगे, तो यह सब तो वड्डी गल है। जिहड़ा जज्बा हुंदा माने च सिर्फ यह नहीं भी प्रोजेक्ट शुरू कर दो, प्रोजेक्ट के रिजल्टां ते ज़्यादा डिपेंडेंट है, तो वह रिजल्ट वधिया होण मैं भी उम्मीद करदा। तो जिहड़े साइंटिस्ट अज बड़े इस संस्था नाल दिलों जान नाल जुड़े हुए सीगे, जिस तरीके उन्हां दे अंदर थोड़ा उन्हां दा मोराल बूस्ट हो रहा, उन्हां दे अंदर जज्बे ही पैदा हो रहे ने वापस पंजाब नूं एक नंबर ते वाइट रेवोल्यूशन ते वापस ले जाण लई। मैं इन्हां नूं वधाई देना ते उम्मीद करदा इन्हां दी मेहनत नाल पंजाब नूं फायदा भी बहुत मिलेगा। तकरीबन कल ताईं 179 लख मीट्रिक टन अराइवल हो चुकी सीगी, जिहड़ी ਆਲਮੋਸਟ 97% ਦੇ ਕਰੀਬ ਹੋ ਗਈ, ਅਤੇ ਅਸੀਂ ਅਗਲੇ 2-3 ਦਿਨ ਦੇ ਵਿੱਚ ਮੰਡੀਆਂ ਸਾਰੀਆਂ ਕਲੋਜ਼ ਕਰਨ ਜਾ ਰਹੇ ਹਾਂ, ਅਤੇ ਉਮੀਦ ਹੈ ਵੀ 2-3 ਦਿਨਾਂ 'ਚ ਅਸੀਂ ਸਾਰੀ ਪ੍ਰਕਿਓਰ ਕਰ ਲਾਂਗੇ। ਫਿਰ ਵੀ ਇੱਕ ਵਿੰਡੋ ਰੱਖਾਂਗੇ, ਅਗਰ ਕੋਈ ਜਿਹਦੀ ਕੋਈ ਵਰਾਇਟੀ ਇਹੋ ਜਿਹੀ ਜਾਂ ਉਹਨੇ ਪਿਛੇਤੀ ਲਾਈ ਹੋਈ ਹੈ ਉਹਦੀ ਫਸਲ ਰਹਿ ਗਈ ਮੰਡੀ ਤੋਂ, ਤਾਂ ਸਾਡੇ ਕੋਲ ਪੈਰਾਫਨੀਲੀ ਹੈ, ਸਾਡੇ ਐਸਟੀਐਮਸ ਡੀਸੀ ਉਹਨੂੰ ਸਰਟੀਫਾਈ ਕਰਨਗੇ, ਅਸੀਂ ਉਹ ਵੀ ਪ੍ਰਕਿਓਰ ਕਰਾਂਗੇ। ਪਰ ਬੋਗਸ ਬਿਲਿੰਗ ਨੂੰ ਔਰ ਜਿਹੜੀ ਬਾਹਰਲੀ ਜਿਹੜੀ ਸਮਗਲਿੰਗ ਹੁੰਦੀ ਹੈ ਪੈਡੀ ਦੀ ਯੂਪੀ ਤੋਂ ਇੱਥੇ ਆ ਕੇ, ਕਿਉਂਕਿ ਸਾਡੀ ਜਿਹੜੀ CCL ਹੈ ਉਹ ਕਿਸਾਨ ਪੰਜਾਬ ਦੇ ਕਿਸਾਨਾਂ ਲਈ ਹੈ, ਖਾਸ ਤੌਰ 'ਤੇ ਪੰਜਾਬ ਦੀ ਐਗਰੀਕਲਚਰ ਵਾਸਤੇ ਹੈ, ਅਤੇ ਉਹ ਮਿਸਯੂਜ਼ ਹੋਵੇ ਬਾਹਰਲੀ ਪੈਡੀ ਆ ਕੇ ਇੱਥੇ ਵਿਕੇ ਉਹ ਬਿਲਕੁਲ ਇੱਥੇ ਚੱਲਣ ਨਹੀਂ ਦਿੱਤਾ ਜਾਏਗਾ, ਇਸ ਕਰਕੇ ਥੋੜ੍ਹੀ ਜਿਹੀ ਸਖਤੀ ਜ਼ਿਆਦਾ ਕੀਤੀ ਹੋਈ। ਜਿਹੜਾ ਇੰਸਟਰਕਸ਼ਨ ਗਊਸ਼ਾਲਾ ਨਾਮ ਹੈ ਜੀ, ਆਪਣੇ ਯੂਨੀਕ ਜਿਹਾ ਨਾਮ ਲੱਗ ਰਿਹਾ, ਕੀ ਇਹ ਇੰਡੀਆ ਦੀ ਪਹਿਲੀ ਬਣ ਰਹੀ ਹੈ ਜੀ ਗਊਸ਼ਾਲਾ? ਇਹ ਪੰਜਾਬ 'ਚ ਤਾਂ ਪਹਿਲੀ ਹੈ, ਇੰਡੀਆ 'ਚ ਪਹਿਲੀ ਹੈ ਜੀ, ਅਤੇ ਆਹ ਹੁਣੇ ਹੀ ਪਤਾ ਚੱਲਿਆ ਇੰਡੀਆ 'ਚ ਵੀ ਸਿੱਖ ਰਹੇ ਹਾਂ ਹੋਰ ਗਊਸ਼ਾਲਾ ਤੋਂ, ਅਤੇ ਇੱਥੇ ਜੋ ਅਸੀਂ ਸਿੱਖਿਆ ਹੈ ਉਹ ਲੋਕਾਂ ਨੂੰ ਜਿਹੜੇ ਖਾਸ ਤੌਰ 'ਤੇ ਜਿਹੜੇ ਗਊਸ਼ਾਲਾ ਪ੍ਰਬੰਧਕ ਨੇ ਉਹਨਾਂ ਨੂੰ ਬਹੁਤ ਵਧੀਆ ਸੀਜ਼ਨ ਰਿਹਾ, ਫਲੋਲੈਸ ਰਿਹਾ। ਤੁਹਾਨੂੰ ਸਾਰਿਆਂ ਨੂੰ ਪਿਛਲੇ ਇੱਕ ਮਹੀਨੇ 'ਚ ਸਵਾਲ ਕਰਨ ਦਾ ਮੌਕਾ ਨਹੀਂ ਦਿੱਤਾ, ਅਤੇ ਇਸ ਤੋਂ ਪਤਾ ਨਹੀਂ ਚੱਲਦਾ ਵੀ ਕਿੰਨੀ ਵਧੀਆ ਪ੍ਰੋਕਿਓਰਮੈਂਟ ਹੋਈ ਹੈ, ਨਾ ਕਿਸੇ ਕਿਸਾਨ ਨੂੰ ਕੋਈ ਮੁਸ਼ਕਿਲ ਆਈ ਹੈ। ਸਾਡੀ ਫਸਲ ਥੋੜ੍ਹਾ ਜਿਹਾ ਕਿਤੇ ਕਿਤੇ ਝਾੜ ਕੱਟ ਅਤੇ ਕਿਤੇ ਵੱਧ ਬਾਸਮਤੀ ਦੀ ਖੇਤੀ ਹੋਈ ਨਹੀਂ ਸਾਰੀ, ਕਿਉਂਕਿ ਪਿਛਲੇ ਸਾਲ 2 ਸਾਲ ਪਹਿਲਾਂ ਬਾਸਮਤੀ ਦਾ ਰੇਟ ਨਹੀਂ ਸੀ, ਤਾਂ ਉਹ ਜਿਹੜਾ ਏਰੀਆ ਸੀਗਾ ਉਹ ਏਰੀਆ ਵੀ ਪਰਮਲ ਦੇ ਵਿੱਚ ਕਨਵਰਟ ਹੋ ਗਿਆ, ਅਤੇ ਸਾਨੂੰ ਥੋੜ੍ਹਾ ਜਿਹਾ ਪ੍ਰੋਕਿਓਰਮੈਂਟ ਪਿਛਲੇ ਸਾਲਾਂ ਨਾਲੋਂ ਜ਼ਿਆਦਾ ਲੱਗ ਰਹੀ ਹੈ। ਇਸ ਵਾਰ ਬਿਲਕੁਲ ਰੋਕਿਆ ਗਿਆ, ਪੈਨੀਟ੍ਰੇਸ਼ਨ ਦੇ ਅੱਗੇ ਬਹੁਤ ਚਾਂਸਿਸ ਰਹਿੰਦੇ ਆ, ਇਸ ਵਾਰੀ ਸਾਰੀ ਜਗ੍ਹਾ 'ਤੇ ਪੁਲਿਸ ਦੇ ਨਾਕੇ ਰਹੇ ਆ, ਇੱਕ ਫਲਾਇੰਗ ਸਕੁਆਡ ਬਣਾਏ ਗਏ ਜਿਨ੍ਹਾਂ 'ਚ ਐਕਸਾਈਜ਼ ਮੰਡੀ ਬੋਰਡ ਸਾਡੇ ਜਿਹੜੀ ਪ੍ਰੋਕਿਓਰਿੰਗ ਏਜੰਸੀਜ਼ ਦੇ ਅਤੇ ਨਾਲ ਪੁਲਿਸ ਦੇ ਅਫੀਸ਼ੀਅਲਸ ਰਹੇ ਆ, ਉਹਨਾਂ ਨੇ ਰੇਡਸ ਵੀ ਕੱਢੀਆਂ, ਬੰਦੇ ਫੜੇ ਵੀ ਹੈ, FIRਾਂ ਵੀ ਦਰਜ ਹੋਈਆਂ, ਟਰੱਕ ਵੀ ਇੰਪਾਊਂਡ ਹੋਏ ਨੇ, ਆੜ੍ਹਤੀਆਂ ਦੇ ਲਾਇਸੈਂਸ ਵੀ ਕੈਂਸਲ ਕੀਤੇ ਗਏ ਹੈ, ਸ਼ੈਲਰ ਬਲੈਕਲਿਸਟ ਵੀ ਕੀਤੇ ਗਏ ਹੈ,
ਅਸੀਂ ਆਪਣੇ ਵੱਲੋਂ ਕੋਈ ਮੌਕਾ ਇਹੋ ਜਿਹਾ ਦਿੱਤਾ ਨਹੀਂ ਵੀ ਬੋਗਸ ਬਿਲਿੰਗ ਹੋਵੇ ਜਾਂ ਪੈਡੀ ਦੀ ਸਮਗਲਿੰਗ ਹੋਵੇ। DAP 'ਚ ਮਾਝੇ ਔਰ ਦੁਆਬੇ 'ਚ ਉਹਦੀ ਜਿੰਨੀ ਜ਼ਰੂਰਤ ਸੀਗੀ ਉਹ ਪੂਰੀ ਹੋ ਗਈ। ਮਾਝਾ ਤਾਂ ਰਾਦਰ 105% 'ਤੇ ਪਹੁੰਚ ਗਿਆ, ਦੁਆਬਾ ਰੀਜਨ ਵੀ ਤਕਰੀਬਨ 100% 'ਤੇ ਹੈ, ਮਾਲਵੇ 'ਚ ਕਿਤੇ 61% 'ਤੇ ਕਿਤੇ 70% ਦੇ ਕਰੀਬ ਹੈ, ਰੈਕ ਲੱਗਣੇ ਸ਼ੁਰੂ ਹੋ ਗਏ, ਮਾਲਵਾ 'ਚ ਵੀ ਜਿਹੜੀ ਕਿੱਲਤ ਆ ਉਹ ਪੂਰੀ ਹੋ ਜਾਵੇ। ਪਰਾਲੀ ਦੇ ਅੱਗੇ ਨਾਲੋਂ ਕੇਸਿਸ ਬਹੁਤ ਘੱਟ ਨੇ, ਤੁਸੀਂ ਅਖਬਾਰਾਂ 'ਚ ਪੜ੍ਹਿਆ ਵੀ ਹੋਣਾ, ਪੰਜਾਬ ਦੇ ਵਿੱਚ ਜਿਹੜੇ ਰਿਪੋਰਟ ਹੋ ਰਹੇ ਹੈ ਉਹ ਅੱਗੇ ਨਾਲੋਂ ਕਾਫੀ ਇਹਦੇ 'ਚ, ਪਰ ਹਰ ਚੀਜ਼ ਹੌਲੀ ਹੌਲੀ ਹੁੰਦੀ ਹੈ। ਜਿਵੇਂ ਜਿਵੇਂ ਅਵੇਅਰਨੈਸ ਆ ਰਹੀ ਹੈ, ਕਿਸਾਨ ਭਰਾ ਵੀ ਮਦਦ ਕਰਦੇ ਜਾ ਰਹੇ ਐਡਮਿਨਿਸਟ੍ਰੇਸ਼ਨ ਦੀ, ਪਰ ਐਡਮਿਨਿਸਟ੍ਰੇਸ਼ਨ ਆਪਣੇ ਵੱਲੋਂ ਪੂਰੀ ਇਹਦੇ 'ਚ ਮੁਸਤੈਦੀ ਨਾਲ ਕੰਮ ਕਰ ਰਹੀ ਹੈ ਵੀ ਘੱਟ ਤੋਂ ਘੱਟ ਕੋਈ ਪੈਡੀ ਦੇ ਬਲਣ ਕਰਕੇ ਥੋੜ੍ਹੀ ਜਿਹੜੀ ਪੋਲਿਊਸ਼ਨ ਹੋਵੇ।